ਨੰਬਰ ਦੋਵੇਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਦੋਸਤੋ। ਆ ਜੀ ਆਪਾਂ ਹੈਪੀ ਸੀਡਰ ਨਾਲ ਬੀਜਣ ਤੋਂ ਪਹਿਲਾਂ ਵੀਰ ਜੀ ਵੱਟਾਂ ਪਾ ਰਹੇ ਹਾਂਗੇ। ਆਹ ਦੇਖੋ ਜੀ, ਉਦੋਂ ਬਾਅਦ ਪਰਾਲੀ ਨੂੰ ਨਾਲ ਵੱਟ ਢੱਕ ਰਹੇ ਹਾਂ ਵੀਰ ਜੀ। ਆਹ ਦੇਖੋ ਜੀ, ਪਰਾਲੀ ਨਾਲ ਵੱਟ ਢੱਕੀ ਆ ਕਿ ਵੱਟ 'ਤੇ ਗੁੱਲੀ ਡੰਡਾ ਨਾ ਹੋਵੇ ਵੀਰ ਜੀ। ਵੱਟ ਪਾ ਕੇ ਪਰਾਲੀ ਨਾਲ ਵੱਟ ਢੱਕਦੀ ਜੀ, ਠੀਕ ਆ ਬਾਈ ਨਿੱਕੇ? ਠੀਕ ਆ ਜੀ। ਆਹ ਵੱਟ ਆ ਵੀਰ ਜੀ, ਕੀ ਬੰਦੇ ਕਹਿੰਦੇ ਤੇ ਕਿ ਹੈਪੀ ਸੀਡਰ ਬੀਜਣ ਤੋਂ ਪਹਿਲਾਂ ਵੱਟ ਨਹੀਂ ਪੂ, ਆਹ ਨਹੀਂ ਪੂ ਜੀ, ਆਹ ਨਹੀਂ ਹੂਆ। ਪਾ ਗਈ ਵੱਟ ਜੀ, ਤੁਹਾਡੇ ਸਹਿਯੋਗ ਨਾਲ ਵੀਰੋ ਆਹ ਪੈ ਗਈ ਵੱਟ ਜੀ। ਅਤੇ ਵੱਟ ਪਾਉਣ ਤੋਂ ਬਾਅਦ ਵੀਰ ਜੀ ਐਂ ਫੂਸ ਪਾ ਰਹੇ ਹਾਂ ਜੀ, ਐਂ ਤਾਂ ਕਿ ਇੱਥੇ ਵੀ ਨਿਘਾਸ ਰਹੇ ਜੀ, ਗੁੱਲੀ ਡੰਡਾ ਨਾ ਹੋਵੇ ਜੀ। ਇੱਥੇ ਨਿਘਾਸ ਰਹੇ, ਗੁੱਲੀ ਡੰਡਾ ਨਾ ਹੋਵੇ ਜੀ। ਅਤੇ ਉਰੇ ਚੂੰਡੀਆਂ ਨਾਲ ਗੋਭੀ ਸਰੋਂ ਆਪਾਂ ਲਾ ਸਕਦੇ ਹਾਂ ਵੀਰ ਜੀ, ਜੇ ਕੋਈ ਹਿੰਮਤੀ ਵੀਰਾ ਹੋਵੇ, ਠੀਕ ਆ ਜੀ। ਇੱਥੇ ਗੋਭੀ ਸਰੋਂ ਲੱਗ ਸਕਦੀ ਹੈ ਜੀ, ਜਾਂ ਐਂ ਗੁੱਡ ਕੱਢ ਕੇ ਘਨੋਲਾ ਸਰੋਂ ਦੇ ਆਪਾਂ ਖੁੱਡ ਕੱਢ ਸਕਦੇ ਹਾਂ ਜੀ। ਉਰੇ ਧਨੀਆ ਵੀ ਲਾ ਸਕਦੇ ਹਾਂ ਵੀਰ ਜੀ ਆਪਾਂ, ਮੂਲੀਆ ਵੀ ਲਾ ਸਕਦੇ ਹਾਂ ਵੀਰ ਜੀ ਆਪਾਂ। ਇੱਕ ਵਾਰ ਫਿਰ ਬਹੁਤ ਧੰਨਵਾਦ ਕਰਦੇ ਹਾਂ ਜੀ ਡਾਕਟਰ ਸਤਵੀਰ ਜੀ ਦਾ, ਡਾਕਟਰ ਮਨਦੀਪ ਸਿੰਘ ਸੱਧੂ ਜੀ ਦਾ ਅਤੇ ਡਾਕਟਰ ਪਾਵਨ ਜੀ ਦਾ ਜੀ।